भाई देखो पहलवानों ने रोज बोलना किसी ने नाराज करके नहीं बचना भाई ग्रामर वाला रजा कहता जे मां जिता ता 500 मेरे वाले लग गया मावे 500 तेरे लिए भी लग गया फिर जे पाई फड़ कुश्ती जिता है 500 लग गया बाका मैदान में चलती हुई कुश्ती ऐना नौजवानों के दरमियान है देखांगे भी कौन जितना कौन हरदा बात समय दी होनी है कहदा शर्म सियाण ते सादगी हो तिन्नो गहने ने मुटियार दे जेड़ा घर जाके चुल्हे वल नू झांकदा लख लाण तणे हो जे यार ते कहदा चुप किते आउंदे नहीं ओ खुसरे ते रोला पाके आउंदे नहीं ओ चोर पारसा नहीं ओ लगदे दरख्तां नू हौसले ना तकड़ी च तोले जांदे जोर पारसा ना तकड़ी च तोले जांदे जोर पारसा वाकया जो तो मैदानों के परचे जाते हैं भाई अंजर कहता 500 मेरे वालों मामड़ू बड़ा प्यार है अंजर कहते 500 लग गया माम वाह भी वाह पर बात समझ दी है देखा वे कौन जितना कौन हारता है हाँ रिशु भी वह क्या सुरेदा माल है रिशु कठुए वाला ते नाल माम है अनबर कहता 100 मेरे वालों लग गया ये रिशु जितना दे ਸਾਡੇ ਰਾਮ ਰਤਨ ਠੇਕੇਦਾਰ ਸਾਹਿਬ ਜੀ ਨੂੰ ਚੁੰਨੀ ਪਾਣਗੇ ਸਾਡੇ ਮਾਸਟਰ ਅਕਰਮ ਜੀ ਉਹ ਵੀ ਸਟੇਜ ਤੇ ਆ ਜਾਣ ਸਾਡੇ ਰਾਮ ਰਤਨ ਜੀ ਮਾਸਟਰ ਅਕਰਮ ਜੀ ਉਹਨਾਂ ਦੇ ਚੁੰਨੀ ਦੇ ਨਾਲ ਜਿਹੜੇ ਵੱਡੇ ਮਾਨ ਸਨਮਾਨ ਕਰ ਗਏ ਮਾਸਟਰ ਅਕਰਮ ਜੀ ਦੇ ਵੱਡੇ ਸਹਿਯੋਗ ਹੈ ਵੱਡੀ ਮਿਹਨਤ ਹੈ ਇਸ ਮੇਲੇ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਓਏ ਹੋਏ ਉਹ ਬੱਲੇ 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 ਲਾਦੇ ਤਾੜੀਆਂ ਓਏ ਹੋਏ ਹਰ ਸ਼ੂ ਹੈ ਹਰ ਸ਼ੂ ਹੈ ਵਾਕਿਆ ਰਿਸ਼ੂ ਪਹਿਲਵਾਨ ਕਠੂਏ ਵਾਲਾ ਜਿਹੜਾ ਮੈਦਾਨ ਦੇ ਵਿੱਚ ਉੱਪਰਲੇ ਪਾਸੇ ਆ ਗਿਆ ਉੱਪਰਲੇ ਪਾਸੇ ਆ ਗਿਆ ਹੱਲੇ ਵਾਲਾ ਵੀ ਦੱਸੋ ਕਿਹੜਾ ਹੈ ਕਹਿੰਦਾ ਕਰਨ ਤਪੱਸਿਆ ਪੁੱਤ ਨੇ ਬਾਪੇ ਫਿਰ ਮਹਿਰ ਖੁਦਾ ਦੀ ਹੁੰਦੀ ਹੈ ਉਹ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ ਫਿਰ ਜਾ ਕੇ ਕਿਤੇ ਚੱਡੀ ਜਿੱਤ ਹੁੰਦੀ ਹੈ ਕਹਿੰਦਾ ਗਿਆਨ ਮਾਰਦੀ ਸੰਗਤ ਚੰਗੀ ਉਹ ਤਾਰ ਦੇ ਵਿੱਚ ਦੀਵਾਨਾਂ ਨੂੰ ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ ਕੇ ਚੰਡਿਆ ਜੋ ਉਸਤਾਦ ਕਿਸੇ ਦਾ ਪਾਵੇ ਭਗਤ ਤੂਫਾਨਾਂ ਨੂੰ ਆਪਣ ਦੁੱਧ ਵੀ ਕਰੇ ਸਲਾਮਾਂ ਚੁੱਕ ਚੁੱਕ ਕੇ ਇਹਨਾਂ ਪਹਿਲਵਾਨਾਂ ਨੂੰ ਵਾਕੇ ਸਲਾਮ ਕਰਨ ਜੋਗੇ ਮਾਮਾ ਜੀ ਬਣ ਪੁੱਤ ਮੈਦਾਨ ਦੇ ਵਿੱਚ ਹੈ ਹਰਿਸ਼ੂ ਪਹਿਲਵਾਨ ਕਠੂਏ ਵਾਲਾ ਅੱਜ ਇਹਨਾਂ ਨੌਜਵਾਨਾਂ ਦੀ ਪਹਿਲੀ ਕੁਸ਼ਤੀ ਹੈ ਨਵੀਂ ਕੁਸ਼ਤੀ ਤੇ ਅੱਜ ਪਿੰਡੇ ਦੀ ਧਰਤੀ ਤੇ ਕਰਵਾਈ ਜਾ ਰਹੀ ਹੈ ਵਾਵੇ ਓਏ ਹੋ ਪੱਲੇ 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 ਅਜੇ Thank you.
चलती हुई कुश्ती उधर साडे हरबंस भाजी इस कुश्ती नूं जिहड़ा रियासी लाइव टीवी ते जदों मर्जी तुसीं देख सकदे हो। साडे सुखा पंच जी उहनां नूं चुनी दे नाल सम्मानित करके साडे अंजर भाजी अंजर जाओ फिर करो सम्मानित साडे सुखा पंच जी साडे आउण वाला सरपंच है भाई अंजर पिट्टे दा अंजर अंजर नूं इस वारी सरपंच बणाया जांदा फिर आदर चलती हुई कुश्ती मैदान दे विच अमान पहलवान ने उपरले पासे है भाई जिहड़े जिहड़े पैसे लाए ना ओ ध्यान रखियो अपना अपना अरे माम उपरले पासे है पायल गोडी हथे वाकई युद्ध मैदान दे विच इहना नौजवानां दे दरम्यान है कहिंदा डिग डिग उठदे दलेर सोहणिया राजिआं दे पंगे हौसले नहीं छड्डदे जिन्हां ने जीत विच हारां वेखियां ओही ने फ्यूचर च झंडे गड्ढदे ਕਹਿੰਦਾ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ ਤੇ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ ਵੇੜਤਾ ਦੀ ਸੂਈ ਰੱਖ ਲਾਲ ਟੱਕਦੇ ਉਹ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ ਗੱਲ ਉਸ ਮਾਲਕ ਦੇ ਹੱਥ ਵਿੱਚ ਹੈ ਕਿਨੇ ਜਿੱਤਣਾ ਕਿਨੇ ਹਾਰਨਾ ਇਹ ਤੇ ਗੱਲ ਉਸ ਪਰਮਾਤਮਾ ਦੇ ਹੱਥ ਵਿੱਚ ਹੈ ਕਹਿੰਦਾ ਤਾਕਤ ਵੀ ਹੈ ਫਕਰ ਵੀ ਹੈ ਆਪਣੀ ਮਿਹਨਤ ਪਰ लेकर मैदाने जंग में कुछ मुकद्दर की भी बात होती है। चलो रिशु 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 चलो भाई दिखाओ दावे जे करो कुश्ती का फैसला वाकया बड़ी वधिया कुश्ती मैदान दे विच ऐना नौजवानां दी दरम्यान चलती है। हेलो हाँ मिट्टी पालो मिट्टी दोनों पैर वाली मिट्टी पालो रिशु चलो चलो हरिशु के नाम नाम दिखाओ फिर टैग किन्ना समा हो गया बाबा लगड़ी जी 14 मिनट चौदह मिनट का समा हो गया हरिशु ते मां वाली कुश्ती का अज का जो फाइनल मुकाबला है बिड्डे की धरती से चलता हुआ वाकई हर साल जरा इस धरती से वधिया जरा छिंज मेला करवाया जाता है हर साल की तरह अज का फाइनल मुकाबला बिड्डे की धरती से चलता हुआ हरिशु के नाल माम हुसैन अभी दुमेल वाला देखा कि फिर कौन जितता कौन हारता
बात समय की होनी है, समा जरा 14 मिनट का हो गया इशू। चलो चलो ढोली असं भी लाओ एक गेड़ा फिर ढोली पिछे रह गए रेफरी थोड़े घूम फिर के चलो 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 भाई ਦਲਦਲ ਕਮੇਟੀ ਦੇ ਵੱਲੋਂ
ਸਾਡੇ ਮਾਨ ਸਨਮਾਨ ਚੁੰਨੀ ਦੇ ਨਾਲੇ ਕੀਤੇ ਜਾ ਰਹੇ ਅੱਜ ਦੇ ਸਾਡੇ ਮਹਿਮਾਨ ਪੁੱਜੇ ਹੋਏ ਹੈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਧਰ ਚਲਦੀ ਹੈ ਕੁਸ਼ਤੀ ਦੇ 4 ਮਿੰਟ ਦਾ ਜਿਹੜਾ ਸਮਾਂ ਬਾਕੀ ਹੈ 4 ਮਿੰਟ ਦਾ ਸਮਾਂ ਬਾਕੀ ਹੈ ਮਾਪ ਤੇ ਰਿਸ਼ੂ ਆਰਿਸ਼ੂ ਪਹਿਲਵਾਨ ਕਠੂਆ लंबे जे कद के बच्चे आरिशु है फिर किठा जो बड़ा लग मैदान जोर से जान जी पूरी लगी हुई है कहता उड़जू उड़जू करे जवानी तुरन तुरा मस्तानिया जी हरिजा नाला करते चोबर शोक नाल पहलवानिया जी के शेरे गैर बजारी तुरते नाल ने शाना दे लोकी अड्डिया चक चक वेखते हैं जब भेड़ होंगे ने साला दे ਉਸਲੀ ਗ੍ਰਾਂਟ ਵੀ ਇਹ ਸਿੰਘ ਬੇੜ ਦੇ ਲਈ ਵੱਡੇ ਸਹਿਯੋਗ ਆਏ ਹੈ ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਆ ਪੋਸਲੀ ਵਾਲਿਆਂ ਦਾ ਇਹ ਸਿੰਘ ਬੇੜ ਦੇ ਲਈ ਉਹਨਾਂ ਨੇ ਵੀ ਵੱਡੇ ਸਹਿਯੋਗ ਦਿੱਤੇ ਆ ਬਹੁਤ ਬਹੁਤ ਧੰਨਵਾਦ ਕਰਦੇ ਆ ਅਗਲੇ ਸਾਲ ਵੀ ਇਸ ਧਰਤੀ ਤੇ ਮੇਲਾ ਹੋਣਾ ਬਈ ਵਧੀਆ ਜਿਹੜੇ ਪਹਿਲਵਾਨ ਪਹੁੰਚਣਗੇ ਅੱਜ ਦਾ ਜਿਹੜਾ ਫਾਈਨਲ ਮੁਕਾਬਲਾ ਉਸੇ ਕੁਸ਼ਤੀ ਦੇ ਨਾਲ ਜਿਹੜਾ ਇਹ ਮੇਲਾ ਸਮਾਪਤ ਹੋਣ ਜਾ ਰਿਹਾ ਹੈ ਤੇ चलो भाई जिदा भी मुकाबले हुए छोटिया कुश्तियां वधिया हुई ने आर पार दियां फैसला आर पारदा लेना है हरिशु के नाले नाम हुसैन दुमेल वाला चलो बेटो जी ਬੜੀ ਵਧੀਆ ਕੁਸ਼ਤੀ ਹੋਈ ਹੈ ਜ਼ੋਰ ਲੱਗਿਆ ਦੋਨੋਂ ਪਹਿਲਵਾਨਾਂ ਦੇ
ਕੋਈ ਟੋਲੀ ਹਾਈ ਚਲੋ ਮਹਿਲਵਾਨ ਬਲਾਓ ਹੱਥ 3 ਮਿੰਟ ਕੁਸ਼ਤੀ ਪੁਆਇੰਟ ਦੇ ਰੈਫਰੀ ਸਾਹਿਬ ਧਿਆਨ ਦੇ ਡਿਫੈਂਸ ਕਿਹਦਾ ਪਹਿਲਵਾਨ ਕਰਦਾ ਚਲੋ ਰਿਸ਼ੂ ਮਾਰੋ ਟੈਗ ਪਹਿਲਵਾਨ ਨੂੰ ਕੁਸ਼ਤੀ ਦਾ ਫੈਸਲਾ ਲੈਣਾ ਹੈ ਇਸ ਗੱਲ ਦਾ ਜ਼ਰੂਰ ਧਿਆਨ ਦਿਓ ਕੁਸ਼ਤੀ ਦਾ ਜਿਹੜਾ ਫੈਸਲਾ ਆਰ ਪਾਰ ਦਾ ਹੋਣਾ ਚਾਹੀਦਾ ਹੈ फाइनल मुकाबला मैदान नौजवानों के दरमियान है दुनिया मतलब खोरां दी बाहरों कुछ होर अंदरों कुछ होर ਬਠਿੰਡੇ ਵਾਲਿਆ ਇੱਥੇ ਯਾਰ ਬਣਾ ਕੇ ਕਈ ਸੱਪਾਂ ਵਾਂਗੂ ਡੱਗਦੇ ਨੇ ਕਿ ਪਿੱਠ ਪਿੱਛੇ ਕਰਨ ਬਦਨਾਮੀਆਂ ਅੜਜਰ ਮੂੰਹ ਤੇ ਖਹਿਰਾ ਵੰਡਦੇ ਨੇ ਭਾਈ ਥੋੜੇ ਮੂਵੀ ਮੇਕਰ ਘੁੰਮ ਫਿਰ ਕੇ ਥੋੜਾ ਘੁੰਮ ਫਿਰ ਕੇ ਕਹਿੰਦਾ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ ਯਾਰ ਦਿਲਾਂ ਦੇ ਕੈਮਰੇ ਰੱਖੇ ਮੁੜ ਇੰਜਣ ਬੰਨਣੇ ਪੈਂਦੇ ਜਦੋਂ ਗਰਾਰੀ ਅੜਦੀ ਹੈ ਕਹਿੰਦਾ ਮੁੱਠ ਮੈਟਰ ਨਹੀਂ ਕਰਦੇ ਮੈਟਰ ਯਾਰੀ ਕਰਦੀ ਹੈ ਮੈਟਰ ਵਾਕਿਆ ਪਟਿਆਲੇ ਦੀ ਯਾਰੀ ਕਰਦੀ ਹੈ ਕਹਿੰਦਾ ਇੱਕੀ ਤੁੱਕੀ ਕੀ ਕਰਨੀ ਬਿਹਤਰ ਜੱਕਾ ਹੋਣਾ ਚਾਹੀਦਾ ਯਾਰ ਭਾਵੇਂ ਇੱਕ ਹੋਵੇ ਪਰ ਪੱਕਾ ਹੋਣਾ ਚਾਹੀਦਾ ਉਧਰ ਮੈਦਾਨ ਦੇ ਵਿੱਚ ਵਾਕਿਆ ਮੈਦਾਨ ਦੇ ਵਿੱਚ ਗੱਲ ਕੁਸ਼ਤੀ ਦੀ ਹੁੰਦੀ ਹੈ ਗੱਲ ਕੁਸ਼ਤੀ ਦੀ ਹੁੰਦੀ ਹੈ ਚਲੋ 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 ਮਾਰੋ ਟੈਕ ਮਾਰੋ ਟੈਕ ਰਿਸ਼ੂ ਆ ਟੈਕ ਦਿਖਾਓ ਪਹਿਲਵਾਨੋ ਪੁਆਇੰਟ ਤੇ ਕੁਸ਼ਤੀ ਹੈ ਵੱਡਾ ਫਾਈਨਲ ਮੁਕਾਬਲਾ ਹੈ ਰੈਫਰੀ ਨੇ ਉਧਰ ਘੜੀਆਂ ਦਾ ਜਿਹੜਾ ਸਮਾਂ ਨੋਟ ਕੀਤਾ ਹੈ ਘੜੀਆਂ ਰੁਕਦੀਆਂ ਨਹੀਂ ਕਹਿੰਦਾ ਘੜੀਆਂ ਟਾਈਮ ਦੱਸਦੀਆਂ ਨੇ ਹਾਦਸੇ ਨਹੀਂ ਹੋਵੇ ਕੀ ਹੈ ਥੱਲੇ ਗੋਲੇ ਲੱਗਦੇ ਬਾਦਸ਼ ਨਹੀਂ ਵਾਕਾ ਮੈਦਾਨ ਦੇ ਵਿੱਚ ਅੱਜ ਦਾ ਫਾਈਨਲ ਮੁਕਾਬਲਾ ਬੜੀ ਵਧੀਆ ਕੁਸ਼ਤੀ ਹੋਈ ਹੈ ਤੇ ਨੋਟ ਕਰ ਲਿਓ ਕੋਈ ਅਗਲੇ ਜਿਹੜਾ 25 ਤਰੀਕ ਆ ਰਹੀ ਹੈ ਸਿਰਲਾ ਦੀ ਧਰਤੀ ਦੇ ਦੰਗਲ ਹੋਣਾ ਸਾਰੇ ਦਰਸ਼ਕਾਂ ਨੇ ਪੁੱਛਣਾ ਤੇ ਅਗਲੇ ਮਹੀਨੇ ਦੀ 2 ਤਰੀਕ ਨੂੰ ਭਾਈ ਸੀਲਾ ਦੀ ਧਰਤੀ ਤੇ ਸਾਡੇ ਰਵੀ ਸਰਵੰਗ ਸਾਹਿਬ ਜੀ ਵੱਡੇ ਸੱਦੇ ਦਿੰਦੇ ਆ ਸੀਲਾ ਦੀ ਧਰਤੀ ਤੇ 2 ਤਰੀਕ ਨੂੰ ਜਿਹੜਾ ਛਿੰਝ ਮੇਲਾ ਹੋਣਾ ਹੈ ਸਾਰੇ ਦਰਸ਼ਕਾਂ ਨੇ ਪਹੁੰਚਣਾ ਉੱਥੇ ਤੇ ਅੱਜ ਦਾ ਜਿਹੜਾ ਫਾਈਨਲ ਮੁਕਾਬਲਾ ਕੁਝ ਜਿਹੜੇ ਪਰ ਇਸ ਮੇਲੇ ਦੇ ਬਾਕੀ ਹੈ ਮਾਫੀ ਚਾਹਾਂਗੇ ਕੁਝ ਦਰਸ਼ਕ ਸਾਡੇ ਤੋਂ ਨਾਰਾਜ਼ ਹੈ ਕੁਸ਼ਤੀਆਂ ਦੇਖੋ ਵੀ ਹੁੰਦੀਆਂ ਰਹਿੰਦੀਆਂ ਨੇ ਹਰ ਪਰ ਦੀਆਂ ਕਿਤੇ ਨਹੀਂ ਵੀ ਹੁੰਦੀਆਂ ਤਾਂ ਜੇ ਦਰਸ਼ਕੋ ਭਾਈ ਖੁਸ਼ ਹੋ ਮੇਲੇ ਦਾ ਆਨੰਦ ਆਇਆ ਤਾਂ ਇੱਕ ਵਾਰੀ ਲਾਸਟ ਜਾਂਦੇ ਵਾਰੀ ਚੋਰ ਦਾ ਤਾੜੀਆਂ ਲਾ ਦਿਓ ਫਿਰ ਚਲੋ ਹਾਰਾਂ ਜਿੱਤਾਂ ਲੱਗੀਆਂ ਰਹਿੰਦੀਆਂ ਨੇ ਉਸ ਪਰਮਾਤਮਾ ਦੀ ਹੱਥ ਵਿੱਚ ਗੱਲ ਹੈ ਕਹਿੰਦਾ ਹਾਲੇ ਤੱਕ ਕੋਈ ਜਾਣ ਨਹੀਂ ਸਕਿਆ ਉਸ ਡਾਡੇ ਦੇ ਅਨੰਗਾਂ ਨੂੰ ਕਹਿੰਦਾ ਭੀਖ ਮੰਗਾ ਦੇ ਰਾਜਿਆਂ ਤਾਈ ਤੇ ਤਖਤ ਬਿਠਾ ਦੇ ਨੰਗਾਂ ਨੂੰ ਕਹਿੰਦਾ ਗਰੀਬ ਬੰਦੇ ਦੇ ਵੇਖ ਕੇ ਕੱਪੜੇ ਮਿੱਤਰੋਂ ਮਜ਼ਾਕ ਕਦੇ ਨਹੀਂ ਉਡਾਈਦਾ ਮੰਜੇ ਥੱਲੇ ਭੋ ਹੈ ਬੰਦੇ ਉਸ ਰੱਬ ਤੋਂ ਡਰਨਾ ਚਾਹੀਦਾ ਵਾਕਿਆ ਉਸ ਪਰਮਾਤਮਾ ਤੋਂ ਡਰੋ ਕਿਉਂਕਿ ਇਹਨਾਂ ਪਹਿਲਵਾਨਾਂ ਨੇ ਮਿਹਨਤ ਕੀਤੀ ਹੈ ਅਸੀਂ ਇਹਨਾਂ ਕੋਲੋਂ ਕੁਝ ਨਹੀਂ ਲੈਣਾ ਜੋ ਇਹਨਾਂ ਨੇ ਲੜਨਾ ਇਹਨਾਂ ਦਾ ਪੂਰਾ ਕਾਰੋਬਾਰ ਇੱਥੋਂ ਹੀ ਚੱਲਦਾ ਹੈ ਬਈ ਇਹਨਾਂ ਦੀ ਖੁਰਾਕ ਇਹਨਾਂ ਦਾ ਖਾਣਾ ਪੀਣਾ ਸਭ ਕੁਝ ਨਾ ਕੰਦਰਾ ਪਈ ਹੈ ਤੇ ਦੇਖੋ ਬਈ ਇਹਨਾਂ ਦੀ ਮਿਹਨਤ ਹੈ ਇਹ ਵੀ ਲੜਦੇ ਹੈ ਸਾਡੇ ਵਾਂਗ ਹੀ ਇਨਸਾਨ ਹੈ ਚਲੋ ਕਈ ਵਾਰੀ ਨਹੀਂ ਹੁੰਦੇ ਫੈਸਲੇ ਤਾਂ ਉਹ ਜੋ ਪਹਿਲਵਾਨ ਹੈ ਅਸੀਂ ਕੀ ਕਹੀਏ ਬਈ ਦੇਖੋ ਉੱਧਰ ਜਿੱਤਣ ਦੇ ਲਈ ਜਿਹੜੀ ਜੰਗ ਜਾ ਰਹੀ ਹੈ ਚਲੋ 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 ਰਿਸ਼ੂ ਦਿਖਾਓ ਦਿਖਾਓ ਕੁਸ਼ਤੀ ਕਿਉਂਕਿ ਦਰਸ਼ਕ ਦੇਖੋ ਹਾਲੇ ਤੱਕ ਇੱਕ ਦਰਸ਼ਕ ਨਹੀਂ ਗਿਆ ਕਹਿੰਦੇ ਬਈ ਲਾਸਟ ਜਿਹੜਾ ਰਿਜ਼ਲਟ ਦੇ ਕੇ ਜਾਣਾ ਨਹੀਂ ਤਾਂ ਅੱਧੇ ਦਰਸ਼ਕ ਅੱਧੀ ਛਿੰਝ ਵਿੱਚ ਹੀ ਨਿਕਲ ਜਾਂਦੇ ਆ ਪਰ ਦਰਸ਼ਕ ਮੇਲਾ ਕਹਿ ਲਓ ਉਦਾਂ ਹੀ ਭਰਿਆ ਹੋਇਆ ਏ ਭਾਈ ਦਰਸ਼ਕ ਕਹਿੰਦੇ ਆ ਬਰਾਬਰ ਕੁਸ਼ਤੀ ਆ ਜਾਓ ਦੋਨੋਂ ਪਹਿਲਵਾਨ ਦੋਨੋਂ ਆ ਜਾਓ ਕਮੇਟੀ ਕੋਲ ਚਲੋ ਠੀਕ ਹੈ ਵੀ ਬਹੁਤ ਬਹੁਤ ਧੰਨਵਾਦ ਹੈ ਸਾਰੇ ਦਰਸ਼ਕਾਂ ਦਾ